जी अस्सलाम वालेकुम जनाब, माशाल्लाह बहुत ही खूबसूरत घोड़ी है और ये वाली घोड़ी पोलो की घोड़ी है, यानी कि पोलो वाले ने लेके आए ने क्रॉस कराने वास्ते ए घोड़ी। तो आप पूछांगे कि ये घोड़ी किहड़े घोड़े कोलो क्रॉस हुई है, ये पोलो खेड़दी है घोड़ी, वो बेग साहब के स्टाड़े च लैके आए हैं कि जी क्रॉस कराइए। तो अगर तुहाडे कोल भी जी कोई घोड़ी हैगी है तो क्रॉस कराना चाहते जे, तो ये जरा इन्हों का घोड़ा इतने है बेग साहब को टिंगो, वो इंग्लिश घोड़ा है, तो जरा उन्होंने को क्रॉस है, तो उन्होंने कोई फीस भी है। तो फीस कितनी अली उन्होंने? 35,000। 35,000 रुपया जी क्रॉस कराने की फीस है। तो इंशाल्लाह ताला जरा ना घोड़ी है उन्होंने क्रॉस करा के इतने फिर छड़ी हुई है, यानी कि कोई घाटा वाधा हो जाए तो बंदा फिर सामभ लैंदा। ये घोड़ी हूँ क्रॉस हो गई है वो टिंगो को, तो तुम भी ये जी कोई जरा ना फार्मिंग करो वास्ता, जो फार्मिंग करो ये निके निके जड़े वो पिंडा के माशाला बनाए हुए हैं, कोई निका जहा जरा है ना शहजादियों वास्ते भी कोई छोटी जी जगह बनाओ, तो सोहने सोहने जड़े ने ना वो बच्चे घोड़े की नस्ल जी बहुत घट हो रही है पंजाब के मुक गया। जिन्हें को पुछो चंग जाओ जी, जिन्हें को पुछो जी गुजरात जाओ जी, जिन्हें को पुछो जी बार्डर वाले एरिए जाओ घोड़ा उत्थे लगेगा। और यार वास्ता जे इवें ना करो, ये साढ़े पंजाब की साढ़े पाकिस्तान की जान है, इन तो बगैर पंजाब पंजाब नहीं है, ये मैं थोड़ा दस दया। तो मेरा वीर है मैं तुम गल दोबारा फिर वीडियो बने ही आना, यह जी घोड़ी है पोलो वाली, तो माशाला यह घोड़ी तुम वेख लो, एक क्रॉस होने वास्ते पोलो वाले ने इतने दिती बेग साहब को। लो जी घोड़ी तुम वेखो चैक करो माशाला घोड़ी भी बहुत प्यारी है। अच्छा अली दसी है कि नसल कि वलैती मिलना जी? यह भी इंग्लिश है। लो जी यह भी इंग्लिश घोड़ी जे, क्योंकि इंग्लिश घोड़ी जी ना आपके पिंडे तो दस दें कि मैं इंग्लिश जी, ठीक है। पैर पूर वेखो माशाला बनावट वेखो, पिछले अगले पैरों की बनावट वेखो, ठीक है। कमाल चीज़ अल्लाह सोने ने बनाई है, तो बस नबी पैगंबरां ने जी सवारी की इन्हें उत्ते, तो इनकी जी शान है वो बहुत अल्लाह ने जी रखी है उच्ची रखी है। तो इनकी फार्मिंग करो, मैं हर वीडियो इंशाल्लाह ये कहांगा कि जिन्हों जिंदे कोले भी थोड़ी जी कोई है अल्लाह पाक ने उन्होंने रिज़क दिता है अल्लाह होर दे दे, इनकी फार्मिंग करो, ठीक है। इन फार्मिंग से कोई एडा कोई गल नहीं, आप किसी दिन इंशाल्लाह बेग साहब की मेहनत करके तो उन्होंने को पुछांगे इनकी फार्मिंग किवें हो सकती है, किस तरह जिहड़े ना असी पाकिस्तान की नुमाइंदगी कर सकते हैं, असी दस सकते हैं कि नहीं साढ़े को भी वेगे, पर असी तो घोड़े मुकामन से लगे हुए हैं, असी घोड़िया मुकामन से लगे हुए खत्म ही हो जाए, चिंग चीज आ जा पिटर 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 पिंडा के भजे फिर बस ठीक है, घोड़ी ना तुम्हें नज़र आए इतने। लो जी घोड़ी है तुम वेखो, चलो चलने असी आपकी वीडियो बने। तो दूजियां ये घोड़िया बेग साहब दी घोड़िया ने, तो माशाला तिने ही ये भी माशाला कमाल ने, तो तुम विखाना कि खुरली के उन्होंने लून भी रखे हो इन्हें खाण खून वास्ते, वो वेखो लून रखे हाली तरह विखा लून रखे। लो जी लून के डले भी उन्होंने रखे हुए हैं। तो यह घोड़ी जी है ना तिने ही घोड़िया माशाला सोहनिया। तो एक तुम होर एक नवी गल विखाना, वो ये कि वह जी परले पास घोड़ी खलोती है ना जी, वह परले पास यह घोड़ी जी खलोती है। अच्छा अली यह दसना जी, वो जी जिन्हें दो बच्चे दिते ने वह कि घोड़ी जी? ये वाली घोड़ी। अच्छा जिंद उ 401 लिखा है BS1। लो जनाब यह घोड़ी जी ना यह भी इंग्लिश घोड़ी जे, तो माशाला यह भी सोहनी घोड़ी, वेखो इनका पिंडा पुंडा वेखो, पैर शहर वेखो, रंग वेखो, ठीक है। तो घोड़ियाँ सारिया सऊ ने, यह नहीं है कि जिमें मर्जी थलों टपते फिरो उत्तों टपते फिरो, इन्हों कोई टेंशन नहीं। तो वड्डी गल मैं तुहानू यह दसा कि यह घोड़ी ने दिते जे दो बच्चे दिते ने, तुहानू सुनन लगे तो अजीब लगेगा मगर गल वाकई सही है। पहली वीडियो दे विच मैं एक बछेरी विखाई है लाल रंग की, वह भी इन्हें दिती है, तो नाल एक एक होर बच्चा दिता सी नरमा दी दो दिते थे जो जुड़वा, वह घोड़ा तो फौत हो गया बच्चा जिहड़ा, मगर वह बछेरी जी 8 महीने की पहली वीडियो दे विच तुहानू विखाई लाल तलियारे वाली जी, ए साल एक साल की बछेरी के नाल फिरदी सी, ये जी उनके बच्चे ने। अच्छा अली ये दसी कि किन्ने क बच्चे दे चुकी हूँ तिकर ये घोड़ी जी? रेस रही पहले फरोख्त कर दिती ने, फिर वापस आ गई घोड़ी, फिर वापस आ गई जी जी, ठीक है। ते फिर इत्थे हुण पहले सूई इत्थे सूई पहले उधे ही सूंदी रही, उत्थे भी सूई हो गई जी। इत्थे किन्ने ने दो बच्चों तो अलावा किन्ने बच्चे दिते ने? पहले दा तो पता नहीं, लेकिन इस बार हुण फिर मिली हुई है ना। हुण किन्ने महीने दी क्रास तकरीबन
अभी अभी 8 पे थी और लगवाई है। लगवाई है जी हाँ। ये इन्हें भी टिंगो नहीं की था जी हाँ, टिंगो ही लो जी। ये भी टिंगो है ना जी, जरा खामद है ना ते ना खामद टिंगो जी ते माशाल्लाह सोनी है। चाक तो पता नहीं मार दी ते आ मेरा मोबाइल का फ्रेम दरा सीधा ही रखी। लोकी कहन गए बाबा तू तो फ्रेम ही लांदा रहना। ये चाक नहीं मारदी कोले जांदा वा जी जी जावा। बिस्मिल्लाह लो जी माशाल्लाह। ਆਹ ਤੂੰ ਲਵਾ ਲੈ ਚੱਕ ਨਾ ਨਹੀਂ ਮੈਨੂੰ ਵੱਡੀ ਤੇ ਚੱਕ ਤੂੰ ਵੜ ਲੈ ਤੇ ਮੈਂ ਵੀਡੀਓ ਬਣਾ ਕੇ ਜਾਵਾਂਗਾ। ਲਓ ਜੀ ਮਾਸ਼ਾਅੱਲਾ ਤੂੰ ਤੂੰ ਫੜਾ ਲਿਆ ਜੇ ਘੋੜੀ ਨੇ, ਘੋੜੇ ਨੇ ਜਨਾਬ ਪਿਆਰ ਦੇ। ਲਓ ਜੀ ਇਹ ਘੋੜੀ ਹੋ ਗਈ, ਤੁਸੀਂ ਵੇਖੋ ਤੇ ਅਲੀ ਜਰਾ ਪਿੱਛੋਂ ਘੋੜੀ ਵਿਖਾ, ਜਰਾ ਪਿੱਛੋਂ ਵਿਖਾ। ਲਓ ਜੀ ਮਾਸ਼ਾਅੱਲਾ ਬਹੁਤ ਖੂਬਸੂਰਤ ਘੋੜੀ ਜੇ ਜਿਹੜੀ ਤੁਹਾਨੂੰ ਵਿਖਾਈ ਜੇ ਤੇ ਮਿਰਜ਼ਾ ਸਾਹਿਬ ਦੇ ਜਿਹੜੇ ਬਗੀਚੇ ਦੇ ਫੁੱਲ ਜੇ ਠੀਕ ਹੈ, ਇਹਨੂੰ ਅਸੀਂ ਕਹਾਂਗੇ ਫੁੱਲ, ਉਹ ਵੀ ਬਗੀਚੇ ਦੇ। ਲਓ ਜੀ ਦੂਸਰਾ ਫੁੱਲ ਆ ਗਿਆ ਜੀ, ਇਹ ਘੋੜੀ ਤੁਸੀਂ ਵੇਖੋ ਅਲੀ, ਇਹ ਵੀ ਵਲੈਤਨ ਘੋੜੀ ਜੀ, ਘੋੜੀਆਂ ਤਾਂ ਸਾਰੀਆਂ ਵਲੈਤਨਾਂ ਹੀ ਨੇ। ਲਓ ਜੀ ਇਹ ਵੀ ਆ ਲਾਲ ਰੰਗ ਦੀ ਘੋੜੀ ਖਲੋਤੀ ਜੇ ਮਾਸ਼ਾਅੱਲਾ, ਇਹਦਾ ਨਾਂ ਜੇ ਬਦਾਮਾ, ਨਦਾਮਾ ਨੇ ਬਈ ਸੋਰੀ, ਇਹਦਾ ਨਾਂ ਜੇ ਨਦਾਮਾ। ਤੇ ਉਹ ਜਿਹੜੀ ਪਿਛਲੀ ਵੀਡੀਓ ਦੇ ਨਾਲ ਜਿਹੜੀ ਸਾਲ ਦੀ ਬੱਚੀ ਹੈ ਉਹ ਇਹਦੀ ਧੀ ਹੈ। ਲਓ ਜੀ ਇਹਦੀ ਧੀ ਜੇ ਨਦਾਮਾ ਦੀ, ਤੇ ਭਾਅ ਜੀ ਇਹ ਨਦਾਮਾ ਦੱਸੋ ਇਹਦਾ ਜਿਹੜਾ ਹੈ ਉਹ ਜਿਹੜਾ ਇਹਦਾ ਯਾਨੀ ਕਿ ਕਰਾਜ ਜਿਹਨੇ ਕੋਲ ਕਰਾਈ ਸੀ, ਟਿੰਗੋ ਕੋਲੋਂ ਕਰਾਈ ਸੀ? ਨਹੀਂ ਜੀ, ਅਬ ਇਹ ਨਿਊ ਇੰਗਲਿਸ਼ ਘੋੜਾ ਆਇਆ ਹੋਇਆ ਹੈ ਉਸ ਸੇ ਅਬ ਹੋਈ ਹੈ, ਅਭੀ ਅਭੀ ਇਹ ਵੀ ਕਰਾਸ ਹੋਈ ਹੈ ਨਾ, ਇਹ ਵੀ ਹੁਣੇ ਕਰਾਸ ਕਰਾਈ ਜੀ ਹਾਂ। ਤੇ ਇਹਨੂੰ ਇਹ ਇਹ ਟਿੰਗੋ ਕੋਲੋਂ ਨਹੀਂ ਕਰਾਇਆ? ਨਹੀਂ ਜੀ, ਇੱਕ ਹੋਰ ਇੰਗਲਿਸ਼ ਘੋੜਾ, ਨਵਾਂ ਇੰਗਲਿਸ਼ ਘੋੜਾ ਆਂਦਾ ਨੇ ਉਸ ਕੋਲ ਕਰਾਈ। ਅੱਛਾ ਉਹ ਵੀ ਹੈਗਾ ਇੱਥੇ? ਜੀ ਹਾਂ। ਅੱਛਾ ਲਓ ਜੀ ਇਹ ਨਵਾਂ ਇੰਗਲਿਸ਼ ਘੋੜਾ ਉਹਨੇ ਕੋਲੋਂ ਕਰਾਈ ਹੈ ਤੇ ਇੱਕ ਇਹ ਜੇ ਘੋੜੀ ਖਲੋਤੀ ਹੈ ਅਟਲਾਂਟਿਕ ਕੁਈਨ, ਇਹਦਾ ਨਾਂ ਕੀ ਹੈ? ਅਟਲਾਂਟਿਕ ਕੁਈਨ, ਇੰਟਲਾਂਟਿਕ ਕੁਈਨ ਜੀ ਜੀ, ਇਹਦਾ ਨਾਂ ਹੈਗਾ ਜੀ ਹਾਂ। ਅੱਛਾ ਤੇ ਇਹ ਕਿਹੜੇ ਮੁਲਕ ਦੀ ਸ਼ਹਿਜ਼ਾਦੀ ਹੈ ਜੀ? ਹੁਣ ਤਾਂ ਸਾਡੇ ਇਹ ਵੀ ਆਸਟ੍ਰੇਲੀਅਨ ਹੀ ਹਨ, ਹੁਣ ਤਾਂ ਪੰਜਾਬ ਦੀ ਹੈ, ਹੁਣ ਤਾਂ ਜੀ ਪੰਜਾਬ ਦੀ ਰਾਣੀ ਬਣ ਗਈ ਹੈ ਜੀ ਜੀ ਹਾਂ। ਤੇ ਇੰਗਲਿਸ਼ ਨਾਂ ਇਹਦਾ ਇੰਟਲਾਂਟਿਕ ਕੁਈਨ ਹੈ। ਤੇ ਇਹ ਇੰਟਲਾਂਟਿਕ ਕੁਈਨ ਨੇ ਜੀ ਕਿੰਨੇ ਬੱਚੇ ਦਿੱਤੇ ਨੇ ਜਨਾਬ ਸਾਡੇ ਪੰਜਾਬ ਦੇ ਵਿੱਚ? ਹਾਲਾਂ ਇੱਕ ਅੱਧਾ ਦਿੱਤਾ ਸੋ ਰੇਸ ਚ, ਹੁਣ ਫਿਲਹਾਲ ਕੋਈ ਨਹੀਂ, ਹੁਣ ਕੋਈ ਨਹੀਂ ਦਿੱਤਾ ਜੀ ਹਾਂ। ਚੱਲ ਵੀ ਤਿਆਰ ਹੋ ਜਾ ਸ਼ਹਿਜ਼ਾਦੀਏ, ਜਿਹੜਾ ਹੈਗਾ ਨਾ ਬਸ ਪੜ੍ਹ ਦੇ ਬੱਚਿਆਂ ਨਾਲ ਪੜ੍ਹ ਦੇ ਪੰਜਾਬ ਨੂੰ ਠੀਕ ਹੈ। ਮਾਸ਼ਾਅੱਲਾ ਇਹਦੀ ਉਮਰ ਕਿੰਨੀ ਜਨਾਬ? 6 ਸਾਲ, 6 ਸਾਲ ਇਹਦੀ ਉਮਰ ਹੈ ਜੀ। ਇਹਦਾ ਕੱਦ ਜ਼ਰਾ ਵੇਖੀਏ ਵੀ ਇਹਦਾ ਕੱਦ ਕਿੰਨਾ ਹੈਗਾ, ਵੇਖ ਲਓ ਜੀ। ਇਹ ਕੈਮਰਾ ਮੇਰੇ ਬੰਨੇ ਰੱਖੀ, ਲੋਕ ਕਹਿੰਦੇ ਨੇ ਬਾਬਾ ਤੂੰ ਕੱਦ ਨਹੀਂ ਮਿਲਦਾ। ਲਓ ਜੀ ਆਪ ਥੱਲੋਂ ਕੱਦ ਮਿਲਨੇ ਆ ਜੀ ਆਪਾਂ, ਬਿਸਮਿਲ੍ਲਾ, 1 ਲਓ ਜੀ, 2 3 4 5 ਜੀ, 6 ਜੀ, ਲਓ ਜੀ 7 ਜੀ, ਲਓ ਜੀ 8 ਜੀ, ਲਓ ਜੀ ਆਹ 8.5। ਲਓ ਜੀ ਇਹ ਹੰਨੇ ਤੋਂ ਲੈ ਕੇ ਤੇ ਪੈਰ ਤਿਕਰ 8.5 ਗਿੱਠਾਂ ਨੇ ਮਾਸ਼ਾਅੱਲਾ ਇਹਦਾ ਕੱਦ ਜਿਹੜਾ ਨਾ, 8.5 ਗਿੱਠਾਂ ਇਹਦਾ ਕੱਦ ਹੈ ਤੇ ਇੰਟਲਾਂਟਿਕ ਕੁਈਨ ਦਾ। ਲਓ ਜਨਾਬ ਮਾਸ਼ਾਅੱਲਾ ਇਹ ਘੋੜੀ ਹੋ ਗਈ, ਪੈਰ ਹੱਥ ਪੈਰ ਸਾਰੇ ਮਜ਼ਬੂਤ ਨੇ ਤੇ ਤੁਸੀਂ ਵੇਖੋ ਮਾਸ਼ਾਅੱਲਾ ਯਾਰ ਕਿੱਡੀ ਕਮਾਲ ਚੀਜ਼ ਹੈ ਹੈਂ। ਤੇ ਇਹ ਜੇ ਸਾਡੇ ਪੰਜਾਬ ਦੇਸ਼ ਦੀ ਰਾਣੀ ਜੀ, ਭਾਵੇਂ ਇਹ ਇੰਡੀਆ ਨਹੀਂ ਹੈ ਮਗਰ ਸਾਡੇ ਪੰਜਾਬ ਦੇਸ਼ ਦੀ ਰਾਣੀ ਹੈ ਜੀ। ਮਾਸ਼ਾਅੱਲਾ ਤੁਸੀਂ ਪੈਰ ਵੇਖੋ, ਪੈਰ ਬਹੁਤ ਖੂਬਸੂਰਤ, ਪਿੰਡਾ ਬਹੁਤ ਖੂਬਸੂਰਤ ਤੇ ਲੈਂਥ ਲੁੰਥ ਵੀ ਸਾਰੀ ਠੀਕ ਹੈ, ਹੱਥ ਪੈਰ ਵੀ ਸਾਰੇ ਸਾਫ਼ ਨੇ, ਠੀਕ ਹੋ ਗਿਆ। ਲਓ ਜੀ ਇਹ ਹੋ ਗਿਆ ਜੀ 3 ਘੋੜੀਆਂ ਤੇ ਇਹਦੇ ਤੋਂ ਪਿਛਲੇ ਪਾਸੇ ਇੱਕ ਘੋੜੀ ਹੋਰ ਖੜੀ ਹੈ ਸੂਈ ਹੋਈ, ਉਹ ਜਿਹੜਾ ਨਿੱਕਾ ਜਿਹਾ ਵਛੇਰਾ ਉਹਦੇ ਨਾਲ ਖੜਾ, ਉਹ ਕਿੰਨੇ ਮਹੀਨਿਆਂ ਦਾ ਜੀ? ਉਹ ਜੀ 3 ਮਹੀਨੇ ਦਾ, 8 ਲੱਖ ਦਾ ਵਿਕ ਗਿਆ, ਉਹ 8 ਲੱਖ ਦਾ ਵਿਕ ਗਿਆ ਜੀ ਹਾਂ। ਲਓ ਜੀ ਇਹ ਘੋੜੀਆਂ ਜੇ ਤੁਹਾਨੂੰ ਆਈਆਂ ਨੇ ਪਸੰਦ, ਕਿਹੜੀ ਕਿਹੜੀ ਜੀ? 1 ਇੰਟਰਲਾਟਿੰਗ ਕੁਈਨ, 1 ਨਦਾਮਾ ਐ ਲਈ ਜੀ ਹਾਂ। ਮੈਂ ਚਾਹਦਾ ਪਿਆ ਮੈਨੂੰ ਵੀ ਵਿਚ ਲੈ ਨਾ ਡੈਜ਼ਰ ਰੋਜ਼ ਜੀ, ਨਦਾਮਾ ਹੋ ਗਈ, ਇਹ ਇੰਟਰਲਾਟਿੰਗ ਕੁਈਨ ਹੋ ਗਈ, ਬਸ ਮੈਨੂੰ ਕਿਤੇ ਕਿਤੇ ਘੋੜੀ ਡਰਾ ਵੀ ਦਿੰਦੀ ਹੈ। ਤੇ ਆਹ ਜਿਹੜੀ ਹੈਗੀ ਹੈ ਡੈਜ਼ਰ ਰੋਜ਼, ਡੈਜ਼ਰ ਰੋਜ਼। ਲਓ ਜੀ ਅਲੀ ਮੈਨੂੰ ਦੱਸਦਾ ਵੀ ਜਾਂਦਾ ਸਾਹ ਵੀ ਮੈਨੂੰ ਚੜ੍ਹ ਗਿਆ ਜੀ, ਡੈਜ਼ਰ ਰੋਜ਼, ਨਦਾਮਾ ਤੇ ਇੰਟਰਲਾਟਿੰਗ ਕੁਈਨ। ਲਓ ਜੀ ਇਹ ਹੋ ਗਈਆਂ ਜੀ ਬੇਗ ਸਾਹਿਬ ਦੀਆਂ 3 ਪਰੀਆਂ ਤੇ ਉਸ ਤੋਂ ਬਾਅਦ ਜੀ ਉਹ ਇੱਕ ਪਰੀ ਖਲੋਤੀ ਹੋਈ ਹੈ ਉਹ ਵੀ, ਪਰ ਖਲੋਤੀ ਤਾਂ ਸਾਡੇ ਸੇਨ ਦੇ ਵਿੱਚ ਹੀ ਨਾ, ਇਹ ਵੀ ਸਾਡੀ ਹੀ ਪਰੀ ਹੈ। ਲਓ ਜੀ ਇਹ ਪਰੀਆਂ ਜੇ ਤੁਹਾਨੂੰ ਆਈਆਂ ਨੇ ਸੋਹਣੀਆਂ ਲੱਗੀਆਂ ਨੇ ਤੇ ਪਿਆਰੀਆਂ ਲੱਗੀਆਂ ਨੇ ਤੇ ਲਓ ਜੀ ਵਾਅਦਾ ਕਰੋ ਮੇਰੇ ਨਾਲ, ਅਹਿਦ ਕਰੋ ਕਿ ਤੁਸੀਂ ਵੀ ਫਾਰਮਿੰਗ ਕਰੋਗੇ ਇਨਸ਼ਾ ਅੱਲਾਹ ਤਾਲਾ। ਇਸ ਸਾਲ ਸਾਰੇ ਮੇਰੇ ਭਰਾ ਉਹ ਮੈਨੂੰ, ਮੇਰੇ ਦੋਸਤ ਰਹਿੰਦੇ ਨੇ ਬਾਰ ਬਾਰ ਮੈਨੂੰ ਫੋਨ ਕਰਦੇ ਨੇ ਜੀ ਸਾਨੂੰ ਸ਼ੌਕ ਬਹੁਤ ਪੈ ਗਿਆ, ਸਾਨੂੰ ਸ਼ੌਕ ਬਹੁਤ ਪੈ ਗਿਆ। ਉਹ ਜਨਾਬ ਤੁਹਾਨੂੰ ਸ਼ੌਕ ਪੈ ਗਿਆ ਨਾ, ਅੱਲਾਹ ਤਾਲਾ ਡਬਲ ਤੁਹਾਨੂੰ ਸ਼ੌਕ ਪਾਵੇ, ਇਹੋ ਹੀ ਤਾਂ ਸ਼ੌਕ ਹੈ, ਹੋਰ ਸ਼ੌਕ ਕੁੱਕੜ ਪਾਲਣ ਦਾ ਸ਼ੌਕ ਨਹੀਂ ਹੈ।
ਔਰ ਇਹ ਨਵਾਬੀ ਸ਼ੌਕ ਹੈ, ਬਾਦਸ਼ਾਹ ਵਲੀਆਂ ਪੈਗੰਬਰਾਂ ਦੇ ਸ਼ੌਕ ਨੇ, ਇਸ ਨਾਲੋਂ ਸ਼ੌਕ ਉੱਤੇ ਮੈਂ ਤਾਂ ਆਉਣਾ ਹੈ ਹੀ ਕੋਈ ਨਹੀਂ। ਠੀਕ ਹੈ, ਅਤੇ ਮੇਰਾ ਵੀਰ ਸ਼ੌਕ ਇਹ ਵੀ ਕਰੋ, ਇਹ ਬੜਾ ਵੱਡਾ ਸ਼ੌਕ ਜੇ, ਇਹ ਪੰਜਾਰੋ ਨਾਲੋਂ ਵੱਧ ਕਾਠੀ ਜੇ ਬਹਿ ਕੇ ਝੂਟਾ ਲੈ ਲਓਗੇ ਤਾਂ ਤੁਸੀਂ ਕਹੋਗੇ ਅਸੀਂ ਤਾਂ ਭੁੱਲੇ ਹੀ ਰਹੇ ਹਾਂ ਯਾਰ, ਆਹ ਕੀ ਬਣਾ ਵੀ ਸਾਨੂੰ ਸਾਨੂੰ ਉੱਤੇ ਲੈ ਕੇ ਉੱਡ ਗਈ ਹੈ। ਅਤੇ ਲਓ ਜੀ, ਵੀਡੀਓ ਅੱਛੀ ਲੱਗੀ ਹੋਵੇ ਜਨਾਬ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਤੁਸੀਂ ਕਰਨੀ ਹੈ, ਅਤੇ ਮੇਰੇ ਨਾਲ ਵਾਅਦਾ ਕਰਨਾ ਕਿ ਫਾਰਮਿੰਗ ਤੁਸੀਂ ਬਹੁਤ ਕਰਨੀ, ਅਤੇ ਇਸ ਵੀਡੀਓ ਨੂੰ ਇੰਨਾ ਕੁ ਲਾਈਕ ਅਤੇ ਸ਼ੇਅਰ ਕਰੋ ਕਿ ਸਾਡੇ ਗੁਆਂਢੀਆਂ ਨੂੰ ਪਤਾ ਲੱਗ ਜਾਵੇ ਕਿ ਇਹ ਪਾਕਿਸਤਾਨ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਕੀ ਤਰਤੱਲੀ ਕੀ ਪੈ ਗਈ ਹੈ, ਉਹ ਇਹਨਾਂ ਨੂੰ ਕੀ ਹੋ ਕੀ ਗਿਆ ਹੈ। ਜਦੋਂ ਇਨਸ਼ਾਅੱਲਾ ਤਾਲਾ ਪੂਰੇ ਮੁਲਕਾਂ ਦੇ ਵਿੱਚ ਜਦੋਂ ਘੋੜਿਆਂ ਦੀ ਨੁਮਾਇਸ਼ ਹੋਵੇ ਅਤੇ ਇਨਸ਼ਾਅੱਲਾ ਤਾਲਾ ਝੰਡਾ ਹੀ ਹੋਵੇ ਕਿ ਨਹੀਂ ਬਈ ਇਹ ਪਾਕਿਸਤਾਨ ਦੇ ਘੋੜੇ ਜਾਂਦੇ ਪਏ ਨੇ, ਇਹ ਪੰਜਾਬ ਦੇ ਘੋੜੇ ਜਾਂਦੇ ਪਏ ਨੇ, ਇਹ ਜੀ ਗੁਜਰਾਤ ਦੀ ਨਸਲ ਜਾ ਰਹੀ ਹੈ, ਇਹ ਜੀ ਫਲਾਣੀ ਜੀ ਜਾ ਰਹੀ ਹੈ, ਯਾਰ ਕਿੱਡਾ ਦਿਲ ਐਡਾ ਹੋਵੇਗਾ। ਮੈਂ ਭਾਵੇਂ ਜੀਵਾਂ ਨਾ ਜੀਵਾਂ ਮਗਰ ਮੇਰਾ ਵੀਰ ਇਹ ਕੰਮ ਤੁਸੀਂ ਜ਼ਰੂਰ ਕਰਨਾ, ਅੱਲਾਹ ਤਾਲਾ ਤੁਹਾਡੀ ਖੈਰ ਕਰੇ। ਅਤੇ ਵੀਡੀਓ ਦੇ ਵਿੱਚ ਫਿਰ ਜੀ ਜਨਾਬ ਮੁਲਾਕਾਤ ਹੋਵੇਗੀ, ਬਾਬੇ ਨਵਾਜ਼ ਨੂੰ ਇਜਾਜ਼ਤ ਦਿਓ, ਅੱਲਾਹ ਹਾਫਿਜ਼।